स्वागत है सारे का जट्टां दे ट्रैक्टर चैनल विच। सब तो पहला अपना चैनल जट्टां दे ट्रैक्टर सबसक्राइब कर लवो ते नाल ही घंटी दे बटन दे टच कर देवो ताकि आने वाली वीडियो का नोटिफिकेशन सब तो पहला तुहाडे तक पहुँचदा रहे। सब तो पहला अपना हैल्पलाइन नंबर करो नोट, नीचे स्क्रीन ते शो हो रहा है। जेकर तुसी कोई भी मशीनरी सेल करनी हुंदी है जिवें ट्रैक्टर ट्राली कार जीप हल तवियां तां उस मशीनरी दीआं चार पंज फोटोआं नाल ही उसकी लोड़ी की जानकारी जिवें उसका रेट एरिया मॉडल ते टायर किन्ने पैसे होंदे है ये सारी जानकारी सानू साडे इस नंबर ते भेज के अपनी ऐड साडे यूट्यूब चैनल ते करवा सकदे हो। बिल्कुल फ्री दे विच ऐड की जाती है, कोई कमीशन नहीं अपना। तो एक जे कोई भी मशीनरी दीआं फोटोआं सेंड करता ऐड करवाउण लई तां उसका रेट मार्केट वैल्यू सां नाल ही दस्सा करो, उन्ना क्रेट दस्सा करो जिन्ने की मशीनरी होवे। तो एक बहुत ही ज़्यादा वीरां दी कंप्लेंट आउंदी है ते कमेंट्स आउंदे ने कि रेट ज़्यादा है, आपां किसी भी मशीनरी का रेट फिक्स नहीं दस्या हुंदा, ओह मालक वीरां वल्लों दसी हुई एक डिमांड हुंदी है जो मौके ते लैस हो ही जाती है। इस करके जे कोई भी मशीनरी खरीदण दा चाहवान हुंदा है तां मालक वीरां नाल फोन ते गलबात करके मशीनरी का सही रेट पुछ सकदा है। अज अपने कोल सेल विच छे चीज़ां ने जो आपां तुहाडे लई लैके आए हाँ। 13x6.5 फुटी ट्राली है, स्वराज 855 एफ ई ट्रैक्टर है। 16x7 फुटी ट्राली है, फार्म ट्रैक 60x55 ट्रैक्टर है। मैशी 241 डी आई ट्रैक्टर है। तो 18.5x7 फुटी सादी ट्राली है। सब तो पहला 18.5x7 फुटी ट्राली दिखा रहे हैं आप तुहानू, 2021 मॉडल बिल्कुल न्यू ट्रॉली है। तो ट्रॉली का जो एरिया है हुशियारपुर एरिया है जिथे ट्रॉली खड़ी है, बाकी कंडीशन तुसीं देख सकते हो बिल्कुल न्यू ट्रॉली होण करके ए क्लास कंडीशन दे विच रंग पेंट पिया है, वधिया क्वालिटी का पेंट होया, कोई भी कमी पेशी नहीं। डबल टायरी ट्राली है, ट्राली के जो टायर ने 50 पैसे तकरीबन ट्राली के टायर लगे हुए है, सेम कंडीशन चारे टायर पे है, बेदाग साफ सुथरे ओरिजिनल पक्के टायर है, कितने भी कोई कट वगैरह नहीं। ट्राली के टायरों के दोवें सैडां ते व्हील कप चढ़े हुए है, बाकी डबल वत्ते लगे हुए ने, पिछे रस्सा इकट्ठा कर ली ते मूहरे रस्सा टाइट कर ली, वधिया तकनीक का इस्तेमाल किया गया है। गिणतियां बेल च है, 10 नटा रेल का हिस्सा लग्या होया है ते 10 इंची चासी लगी हुई है। ट्राली की 2 फुट वाडी है ते 2.5 फुट विड़ लग्या होया है। पिंड उपर पाइप लगी हुई है तरपाल वगैरह पाउण दे लई। बाकी खब्बी साइड ते मंजा LED लाइट्स वगैरह ते पानी वाली टंकी लगी हुई है। डीलक्स मॉडल है, वधिया ए क्लास कंडीशन दे विच ट्राली नूं तैयार किया गया है। ट्राली की जो डिमांड रखी गई है वह रखी है 2,70,000 रुपए, बाकी मौके पर लैस भी हो जूगा। तो नंबर मालक वीरां दा स्क्रीन ते शो हो रहा है, ये नंबर वीरां दा कॉन्टैक्ट नंबर है। जे कोई भी मेरा वीर ये ट्राली उन्हां तों खरीदनी चाहुंदा है तां मालक वीरां नाल फोन ते गलबात करके ये ट्राली उन्हां तों खरीद सकदा है। थैंक यू। हुण गल करदे हां जी 13x6.5 फुटी ट्राली की। 2014 मॉडल सादी ट्राली है ते ट्राली का जो एरिया है वह खन्ना एरिया है जो कि लुधियाने जिले में पै जाता है। बाकी कंडीशन ट्राली की तुसीं देख सकते हो, हैवी फर्श चादर लग्या होया है, बाकी एकदम साफ फर्श चादर है, कितों खोखली नहीं ना ही कितों गली सड़ी है। हैवी क्वालिटी की ट्राली बनी हुई है। ट्राली के जो टायर ने 35-40 पैसे ट्राली के टायर लगे हुए है, सेम कंडीशन दे विच चारे टायर पे है। बाकी टायर दीआं फोटोआं स्क्रीन ते शो भी हो रहीआं ने, बेदाग साफ सुथरे ओरिजिनल पक्के टायर है। ट्राली की 2 फुट वाडी है ते 2.5 फुट विड लग्या होया है, सादा विड है, बाकी हैवी क्वालिटी की ट्राली बनी हुई है, कोई भी कमी पेशी नहीं। मालक वीरां ने ट्राली की जो डिमांड रखी है वह रखी है 1,60,000 रुपए, बाकी मौके पर लैस भी हो जूगा। तो नंबर मालक वीरां दा स्क्रीन ते शो हो रहा है, ये नंबर वीरां दा कॉन्टैक्ट नंबर ते वट्सएप नंबर है, तुसीं मालक वीरां नाल फोन ते भी गलबात कर सकते हो जां वट्सएप ते मैसेज करके ये ट्राली उन्हां तों खरीद सकते हो। थैंक यू। हुण गल करदे हां जी 16x7 फुटी ट्राली की। 2021 मॉडल बिल्कुल नवीं ट्राली है ते ट्राली का जो एरिया है हुशियारपुर एरिया है जिथे ट्राली खड़ी है। बाकी कंडीशन ट्राली की तुसीं देख सकते हो, ए क्लास कंडीशन दे विच ट्राली का रंग पेंट पिया है, बिल्कुल न्यू ट्रॉली होण करके वधिया रंग पेंट है, वधिया क्वालिटी का रंग पेंट किया गया है। ट्राली के जो टायर ने 50 पैसे ट्राली के टायर लगे हुए है, सेम कंडीशन दे विच चारे टायर पे है, तो ट्राली के टायरों के दोवें सड़ां ते व्हील कप चढ़े हुए है। बाकी ट्राली की 10 नटी हब है ते 10 इंची चासी है, 2 फुटी वाडी लगी हुई है ते 2.5 फुट विड लग्या होया है, सादा विड है, बाकी विड उपर पाइप लगी हुई है तरपाल वगैरह पाउण दे लई। पिछे रस्सा इकट्ठा कर ली ते मूहरे रस्सा टाइट कर ली, वधिया तकनीक का इस्तेमाल किया गया है। बाकी डीलक्स मॉडल है,
ਖੱਬੀ ਸਾਈਡ 'ਤੇ ਮੰਜਾ ਲੱਗਿਆ ਹੋਇਆ ਹੈ, ਪਾਣੀ ਵਾਲੀ ਟੰਕੀ ਅਤੇ LED ਲਾਈਟਸ ਵਗੈਰਾ ਲੱਗੀਆਂ ਹੋਈਆਂ ਨੇ। ਮੈਟ ਵਾਲਾ ਪੇਂਟ ਕੀਤਾ ਗਿਆ ਹੈ। ਬਾਕੀ ਵਧੀਆ ਕੰਡੀਸ਼ਨ ਦੀ ਟਰਾਲੀ ਹੈ। ਟਰਾਲੀ ਦੀ ਜੋ ਡਿਮਾਂਡ ਰੱਖੀ ਗਈ ਹੈ ਉਹ ਰੱਖੀ ਹੈ 2,30,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਟਰਾਲੀ ਉਹਨਾਂ ਤੋਂ ਖਰੀਦਣੀ ਚਾਹੁੰਦਾ ਹੈ ਤਾਂ ਉਹ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਟਰਾਲੀ ਉਹਨਾਂ ਤੋਂ ਖਰੀਦ ਸਕਦਾ ਹੈ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਫਾਰਮ ਟਰੈਕ 6055 ਟਰੈਕਟਰ ਦੀ। 2019 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਬਰਨਾਲਾ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਆਲ ਓਰਿਜਨਲ ਟਰੈਕਟਰ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਟਰੈਕਟਰ ਦਾ ਸਾਰਾ ਨਾਲ ਦਾ ਹੈ, ਕਿਤੋਂ ਵੀ ਦੁਬਾਰਾ ਪੇਂਟ ਨਹੀਂ ਕੀਤਾ ਗਿਆ। ਸਾਫ਼ ਸੁਥਰਾ ਇਕਦਮ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ, ਨਾ ਹੀ ਕਿਤੇ ਕੋਈ ਡੈਮੇਜ ਹੈ। ਬਾਕੀ ਸਾਰੇ ਓਰਿਜਨਲ ਪਾਰਟਸ ਲੱਗੇ ਹੋਏ ਹੈ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਟਰੈਕਟਰ ਦੇ ਜੋ ਟਾਇਰ ਨੇ ਉਹ ਵੀ ਟਰੈਕਟਰ ਦੇ ਨਾਲ ਦੇ ਟਾਇਰ ਹੈ। 90 ਪੈਸੇ ਟਰੈਕਟਰ ਦੇ ਟਾਇਰ ਪਏ ਹੈ। BKT ਦੇ ਓਰਿਜਨਲ ਟਾਇਰ ਲੱਗੇ ਹੋਏ ਹੈ। ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਸਾਈਡ ਗੇਅਰ ਅਤੇ ਰਿਵਰਸ ਬੀਟ ਉਹਦੇ ਨਾਲ ਹੈ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ। ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਸੀਲਡ ਹੈ, ਕਿਤੋਂ ਵੀ ਚਾਬੀ ਤੱਕ ਨਹੀਂ ਲੱਗੀ ਹੋਈ। ਬਿਲਕੁਲ ਨਿਊ ਟਰੈਕਟਰ ਹੈ। ਸ਼ੋਅਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਟਰੈਕਟਰ ਦੀ ਜੋ ਡਿਮਾਂਡ ਰੱਖੀ ਗਈ ਹੈ ਉਹ ਰੱਖੀ ਹੈ 6,60,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਮੈਸ਼ੀ ਫਰਗੂਸਨ 241 DI ਟਰੈਕਟਰ ਦੀ। 2011 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਰੋਪੜ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਸੀਂ ਦੇਖ ਸਕਦੇ ਹੋ, ਆਲ ਓਰਿਜਨਲ ਟਰੈਕਟਰ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਟਰੈਕਟਰ ਦਾ ਸਾਰਾ ਨਾਲ ਦਾ ਹੈ, ਕਿਤੋਂ ਵੀ ਦੁਬਾਰਾ ਪੇਂਟ ਨਹੀਂ ਕੀਤਾ ਗਿਆ। ਸਾਫ਼ ਸੁਥਰਾ ਇਕਦਮ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ, ਨਾ ਹੀ ਕਿਤੇ ਕੋਈ ਡੈਮੇਜ ਹੈ। ਟਰੈਕਟਰ ਦੇ ਜੋ ਟਾਇਰ ਨੇ ਅਗਲੇ ਟਾਇਰ 85 ਪੈਸੇ ਦੇ ਤਕਰੀਬਨ ਹੈ ਅਤੇ ਪਿਛਲੇ ਟਾਇਰ 45 ਪੈਸੇ ਹੈ। ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋ ਵੀ ਹੋ ਰਹੀਆਂ ਨੇ ਅਤੇ ਟਰੈਕਟਰ ਦੇ ਅਗਲੇ ਟਾਇਰਾਂ 'ਤੇ ਮੜਗਾੜ ਚੜੇ ਹੋਏ ਹੈ। ਟਰੈਕਟਰ ਡਬਲ ਕਲੱਚ, ਸਿੰਪਲ ਸਟੀਅਰਿੰਗ ਅਤੇ ਸੈਂਟਰ ਗੇਅਰ ਦੇ ਨਾਲ ਹੈ। ਬਾਕੀ ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਹੈ। ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਕਿਤੋਂ ਕੋਈ ਲੀਕਿੰਗ ਨਹੀਂ। ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਟਰੈਕਟਰ ਦੀ ਜੋ ਡਿਮਾਂਡ ਰੱਖੀ ਗਈ ਹੈ ਉਹ ਰੱਖੀ ਹੈ 3,15,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਉਹਨਾਂ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਉਹ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦਾ ਹੈ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਸਵਰਾਜ 855 FE ਟਰੈਕਟਰ ਦੀ। 2014 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਰੋਪੜ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਜਿਨ੍ਹਾਂ ਵੀਰਾਂ ਕੋਲ ਮੈਸ਼ੀ ਫਰਗੂਸਨ ਟਰੈਕਟਰ ਵਿਕਾਊਗਾ ਉਹਨਾਂ ਵੀਰਾਂ ਕੋਲ ਹੀ ਇਹ ਟਰੈਕਟਰ ਵਿਕਾਊਗਾ। 2014 ਮਾਡਲ ਟਰੈਕਟਰ ਹੈ। ਬਾਕੀ ਪੇਂਟ ਸਾਰਾ ਓਰਿਜਨਲ ਹੈ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਰੰਗ ਪੇਂਟ ਖਰਾਬ ਨਹੀਂ ਹੋਇਆ, ਨਾ ਹੀ ਕਿਤੇ ਕੋਈ ਡੈਮੇਜ ਹੈ। ਸਾਫ਼ ਸੁਥਰਾ ਇਕਦਮ ਵਧੀਆ ਰੰਗ ਪੇਂਟ ਪਿਆ ਹੈ। ਟਰੈਕਟਰ ਦੇ ਜੋ ਟਾਇਰ ਨੇ ਉਹ ਵੀ ਟਰੈਕਟਰ ਦੇ ਨਾਲ ਦੇ ਟਾਇਰ ਹੈ। 55 ਪੈਸੇ ਦੇ ਤਕਰੀਬਨ ਟਰੈਕਟਰ ਦੇ ਟਾਇਰ ਲੱਗੇ ਹੋਏ ਹੈ। ਸੇਮ ਕੰਡੀਸ਼ਨ ਦੇ ਵਿੱਚ 4 ਟਾਇਰ ਪਏ ਹੈ। ਬਾਕੀ ਫੋਟੋਆਂ ਸਕਰੀਨ 'ਤੇ ਸ਼ੋ ਵੀ ਹੋ ਰਹੀਆਂ ਨੇ। MRF ਦੇ ਟਾਇਰ ਨੇ। ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਅਤੇ ਰਿਵਰਸ ਬੀਟ ਉਹਦੇ ਨਾਲ ਹੈ। ਬਾਕੀ ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਹੈ। ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਕਿਤੋਂ ਕੋਈ ਲੀਕਿੰਗ ਨਹੀਂ। ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਟਰੈਕਟਰ ਦੀ ਜੋ ਡਿਮਾਂਡ ਰੱਖੀ ਗਈ ਹੈ ਉਹ ਰੱਖੀ ਹੈ 4,60,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਹੋ ਰਿਹਾ ਹੈ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਉਹਨਾਂ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦਾ ਹੈ। ਥੈਂਕ ਯੂ। ਸਾਰੇ ਵੀਰਾਂ ਨੂੰ ਇੱਕ ਹੋਰ ਰਿਕੁਐਸਟ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਿ ਜੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਕਮੈਂਟ ਕਰਕੇ ਉਹ ਜ਼ਰੂਰ ਦੱਸਦਿਆ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਅਤੇ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆ ਸਕੀਏ। ਅਤੇ ਕਿ ਜਿੰਨੇ ਵੀ ਵੀਰ ਐਡ ਕਰਵਾਉਣ ਲਈ ਕਿਸੇ ਵੀ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਹੈ ਉਹ ਉਸ ਮਸ਼ੀਨਰੀ ਦਾ ਰੇਟ, ਏਰੀਆ, ਮਾਡਲ ਅਤੇ ਟਾਇਰ ਕਿੰਨੇ ਪੈਸੇ ਹੁੰਦੇ ਹੈ ਇਹ ਸਾਰੀ ਜਾਣਕਾਰੀ ਵੀ ਜ਼ਰੂਰ ਦੱਸਦਿਆ ਕਰਨ। ਜਦੋਂ ਸਾਡੇ ਕੋਲ ਸਾਰੀ ਜਾਣਕਾਰੀ ਨਹੀਂ ਹੁੰਦੀ ਤਾਂ ਐਡ ਲਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ ਜਿਸ ਕਰਕੇ ਤੁਹਾਡੀ ਐਡ ਲੇਟ ਵੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਸਾਰੀ ਜਾਣਕਾਰੀ ਸੈਂਡ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੀ ਐਡ ਜਲਦ ਤੋਂ ਜਲਦ ਲਾ ਸਕੀਏ ਅਤੇ ਤੁਹਾਡੀ ਮਸ਼ੀਨਰੀ ਜਲਦ ਤੋਂ ਜਲਦ ਸੇਲ ਹੋ ਸਕੇ। ਅਤੇ ਕਿ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਜੱਟਾਂ ਦੇ ਟਰੈਕਟਰ ਸਬਸਕ੍ਰਾਈਬ ਨਹੀਂ ਕੀਤਾ
वो सारे वीर चैनल में सबसक्राइब कर लैन। आप डेली छे मशीनरियों की एक वीडियो लेके आए हैं जिसनों तुम हर रोज़ देख सको तो मिस ना कर सको तो तुम्हें कोई भी मशीनरी खरीदन या बेचने आसानी मिल सके। तो इस तरह जुड़े रहो अपने चैनल जटा के ट्रैक्टर के नाल। थैंक यू।